ताज है। सत श्री अकाल, नमस्ते, आदाब। हेलो फ्रेंड्स, मैं हाँ थोड़ी अपनी बलजीत कौर जौहल और थोड़ा पसंदीदा प्रोग्राम SBP सुरसता सीजन 4 लेके हाजिर हाँ। सूरज दिया किरणा वांगू चमक दे कलाकारा नू आज भी दूरदर्शन वेलकम करता है और उनिया सुरीलियां आवाजा नू जड़ा है वह हमेशा ही जियाया नू आखता है। जोरदार एक बार ताड़ियां मार दो। साढ़े जजिस जड़े ने वो मौजूद ने, सो मैं चाहवांगी कि इन्होंने सारे तीन जड़े जजिस ने इन्होंने एक बार जोरदार ताड़ियां। दोस्तों, नेक्स्ट कंटेस्टेंट जिन्होंने मैं थोड़े रूबरू करन जा रही हूँ, उन्हों का नाम है हरजिंदर कौर। जोरदार ताड़ियां एक बार हरजिंदर कौर ले। सत श्री अकाल हरजिंदर, किदां डरते नहीं लग रहा? नहीं मैम, पूरी तैयारी करके आए हो? हाँ जी। केड़ा गीत सुनाना? मैं नूरजहां जी का सॉन्ग सुनाना चाहनी हूँ, वे सोने दिया कंगना। ओए होए, क्या बात है, कंगना तो तुसी पाया नहीं, पर चलो थोड़ी आवाज दे विच देखदे हां किन्नी क खणक है। सो ऑल द बेस्ट। वे सोने दिया कंगना सादा इका जया, दिल देना ते दिल मंगना वे सादा इका जया, दिल देना ते दिल मंगना वे सादा इका जया, वे सोने दिया कंगना वे सादा इका जया, दिल देना ते दिल मंगना। गुरमीत बावा जी, किस तरह की लगी परफॉर्मेंस? बहुत प्यारा गला, बहुत ही सोहना, और अगों मेरा भी गला जो हो जाए अगों होर रियाज करोगे तो बहुत ही अच्छे कलाकार बन जाओगे। और है भी तू भी छोटी जी है, पता नहीं सारिया छोटिया जी घरे सारे बहुत अच्छे है। नौ नंबर जी गुरदीप सिंह जी, थानू किस तरह की लगी परफॉर्मेंस? स्वर जिहड़े इन आउट्स तो समझ सकते म्यूजिक के स्टूडेंट है। हाँ जी, तीन चार जगह इन आउट्स जिहड़े तुहाडे सी ओह स्वर तो उपर थले सी, है ना। ओवरऑल सारी परफॉर्मेंस बहुत डायनेमिक रही है, उन्हां चीज़ां थोड़ा जिहा अवॉइड करदे आ। नंबर तुहानू मैं है ना चार पाँच होर घट करके देने सी, बट फिर भी मैं कहना चलो वो बच्चा अच्छा गाउंदा है। थैंक यू सर, थैंक यू सर जी। निर्मल सिद्धू जी, हरजिंदर रियाज दी बेटे जरूरत हाले तैनू है ना, रियाज करया करो, आवाज़ बहुत अच्छी है, आउटपुट बहुत अच्छी है, निकल बहुत कुछ सकता है, जिन्ना भी कढ़ना चाहो तुसी, है ना, सुरीला भी है, कॉन्फिडेंस बहुत वड्डी गल जिहड़ी तुहाडी कॉन्फिडेंस बहुत ज़्यादा। नंबर मैं 9 देने सी, गाउन दे 9 नंबर प्लस कॉन्फिडेंस 10। थैंक यू सर, थैंक यू सो मच, ऑल द बेस्ट हरजिंदर, जा सकदे हो एंड अगे लई होर रियाज करो। दोस्तों, नेक्स्ट कंटेस्टेंट जिन्हों मैं आवाज देने जा रही हूँ, उन्होंने नाम है जगजीत कौर। जोरदार ताड़ियां एक बार जगजीत लई।
वेरी नाइस निर्मल सिद्धू जी नु पूछदे आ नंबर मैं तुहानू ज्यादा देने चाहुंदा सी पर क्योंकि फिर मैं लिहाज नहीं करदा हुंदा इस करके 9 नंबर मेरे कोल जी गुरदीप सिंह जी किते किते लगा मैनू के प्लस माइनस सुरां दा नोट दे ते उन्हां चीज़ां नू बेटा नज़रअंदाज भी आपां कर सकदे नंबर दा जी गुरमीत बाबा जी 8 नंबर ऑल द बेस्ट अगे लई कौन सुर सिर ताज है दोस्तों जिवें कि तुसी जानदे हो सुरसता सीजन 4 दे विच विदेशां च वी कंटेस्टेंट जिहड़े सीगे उन्हां ने पार्टिसिपेट कीता सी तुहानू याद है ओह कुड़ी सिमरनजीत कौर नहीं याद याद है आओ देखदे हां ओहदे थोड़े क्लिप्स ਸ਼ਹੀਦੀਆਂ ਵਾਲੇ ਪੀਣੇ ਪੈਂਦੇ ਜਾਮ ਸ਼ਹੀਦਾਂ ਨੂੰ ਸ਼ਹੀਦੀਆਂ ਵਾਲੇ ਪੀਣੇ ਪੈਂਦੇ ਜਾਮ ਸ਼ਹੀਦਾਂ ਨੂੰ ਐਵੇਂ ਦੁਨੀਆ ਕਰਦੀ ਨਹੀਂ ਪ੍ਰਣਾਮ ਸ਼ਹੀਦਾਂ ਨੂੰ ਐਵੇਂ ਦੁਨੀਆ ਕਰਦੀ ਨਹੀਂ ਪ੍ਰਣਾਮ ਸ਼ਹੀਦਾਂ जी बिल्कुल इन्हां ने हुण तक जिहड़ा सी उह अपने गीत सानू मेल दे द्वारा जिहड़े सी उह भेजे सी पर हुण साडे म्यूजिक राउंड शुरू हो चुके ने और म्यूजिक दे नाल इन्हां ने अपना जिहड़ा गीत सानू किसे वजह करके नहीं भेजा सो इन्हां कंटेस्टेंट्स दा विदेशां दे कंटेस्टेंट दा जिहड़े इत्थों तक पहुँचे सी उन्हां दा सफ़र इत्थे ही खत्म हुंदा ते चलदे आं अपने अगले सफ़र ते दोस्तों अगली कंटेस्टेंट अगली मुटियार जिहड़ी इत्थे गीत पेश करन जा रही है ओहदा नाम है अमानत चावरिया जोरदार ताड़ियां एक बारी अमानत ले जी अमानत केड़ा गीत सुनान जा रहे हो मैं जी अपने सर दा लिखिया होया ते उहनां दा कंपोज कीता होया गुलजार सर दा लिखिया होया गीत सुनान जा रही हां लारे लाउंदा थकदा ना मेरे वल तकदा ਜਜਿਸ ਕੋਲ ਜਾਂਦੇ ਹਾਂ ਸਲੂਟ ਹੈ ਕਲਮ ਨੂੰ ਅਤੇ ਕੰਪੋਜੀਸ਼ਨ ਨੂੰ ਬਹੁਤ ਅੱਛੀ ਕੰਪੋਜੀਸ਼ਨ ਔਰ ਬਹੁਤ ਅੱਛੇ ਉਹਦੇ ਬੋਲ ਵੀ ਬਹੁਤ ਅੱਛੇ ਸੀ ਪਰ ਬੇਟਾ ਥੋੜ੍ਹਾ ਜਿਹਾ ਜਿਸ ਤਰ੍ਹਾਂ ਅਮਾਨਤ ਮੈਨੂੰ ਲੱਗਦਾ ਕਿ ਸਵਰ ਥੋੜ੍ਹੇ ਜਿਹਾ ਕਿਤੇ ਕਿਤੇ ਵੀਕ ਲੱਗਦੇ ਤੁਸੀਂ ਮਹਿਸੂਸ ਕੀਤੇ ਇਸ ਗੱਲ ਨੂੰ ਕੀਤਾ ਇਹ ਕਿਤੇ ਕਿਤੇ ਜੋ ਸੁਣਾਈ ਦਿੱਤੇ ਹੈ ਖੈਰ ਫਿਰ ਵੀ ਤੁਸੀਂ ਬਹੁਤ ਅੱਛਾ ਨਿਭਾਇਆ ਮੈਨੂੰ ਲੱਗਦਾ ਕਿ ਕਿਤੇ ਕਿਤੇ ਉਹਦੀ ਫੀਲ ਜਿਹੜੀ ਸੀ ਨਾ ਉਹ ਲੱਗਦੀ ਸੀ ਵੀ ਡਲ ਹੋ ਗਿਆ ਡਲ ਹੋ ਗਿਆ ਡਲ ਹੋ ਗਿਆ
ਔਰ ਬਾਕੀ ਪੋਰਸ਼ਨਸ ਬਹੁਤ ਅੱਛੇ ਸੀ, ਪ੍ਰਪੋਰਸ਼ਨੇਟਲੀ ਗੀਤ ਜਿਹੜਾ ਸੀ ਓਵਰਆਲ ਠੀਕ ਰਿਹਾ ਮੇਰੇ ਵੱਲੋਂ, ਤੁਹਾਨੂੰ 9 marks ਜੀ। ਨਿਰਮਲ ਸਿੱਧੂ ਜੀ, ਅਮਾਨਤ, ਸ਼ੁਰੂ ਤੁਸੀਂ ਬਹੁਤ ਅੱਛਾ ਕੀਤਾ ਸੀਗਾ ਨਾ, ਔਰ ਕਿਉਂਕਿ ਜਿੱਦਾਂ ਗੁਰਦੀਪ ਜੀ ਨੇ ਦੱਸਿਆ ਕਿ ਕੰਪੋਜੀਸ਼ਨ ਬਾਕਮਾਲ ਔਰ ਲਿਰਿਕਸ ਬਹੁਤ ਹੀ ਕਮਾਲ ਦੇ ਆ, ਔਰ ਮੈਂ ਸਮਝਦਾ ਜਿੱਦਾਂ ਦੀ ਕੰਪੋਜੀਸ਼ਨ ਜਿੱਦਾਂ ਦਾ ਸੀ ਸਾਰਾ ਕੁਝ ਉਸ ਤਰ੍ਹਾਂ ਦਾ ਨਹੀਂ ਗਾਏਗਾ ਤੁਹਾਡੇ ਕੋਲੋਂ। ਵਜ੍ਹਾ ਕੀ ਹੈ, ਇੱਕ ਦੋ ਵਾਰੀ ਥਿੜਕ ਵੀ ਗਏ ਹਾਂ, ਭੁੱਲ ਵੀ ਗਏ ਹਾਂ, ਥੋੜ੍ਹਾ ਜਿਹਾ ਟੈਨਸ਼ਨ ਜੀ ਦਿਮਾਗ 'ਤੇ ਪਤਾ ਨਹੀਂ ਕਿਉਂ ਰੱਖੀ ਹੈ ਤੁਸੀਂ, ਆਵਾਜ਼ ਤੁਹਾਡੀ ਬਹੁਤ ਅੱਛੀ ਹੈ। ਹਾਂ ਬਿਲਕੁਲ, ਇਹੀ ਤਾਂ ਕੰਪੀਟੀਸ਼ਨ ਹੈ, ਐਗਜ਼ਾਮ 'ਚ ਜਾ ਕੇ ਇਹ ਚੀਜ਼ ਚੱਲਣੀ ਨਹੀਂ ਨਾ, ਹੈ ਨਾ। ਅਤੇ ਸੋ ਮੇਰੇ ਵੱਲ 1 number ਤੁਹਾਡਾ ਮੈਂ ਕੱਟੂੰਗਾ, ਠੀਕ ਹੈ ਨਾ ਜੀ। ਥੈਂਕ ਯੂ। ਥਕਾਵਟ ਨਾ ਉੱਧਰ ਦੇਖੋ ਗੁਰਮੀਤ ਜੀ, ਉਹਨਾਂ ਦੀ ਉਮਰ ਵੀ ਦੇਖੋ ਅਤੇ ਉਹ ਬਿਮਾਰ ਵੀ ਨੇ, ਫਿਰ ਵੀ ਸੀਟ ਤੇ ਬਹੁਤ ਅੱਛੀ ਹੈ, ਔਰ ਹੋਰ ਰਿਆਜ਼ ਕਰਨਗੇ, ਹੋਰ ਅੱਗੇ ਜਾਣਗੇ। 8 number ਸੋ ਆਲ ਦਾ ਬੈਸਟ, ਅੱਗੇ ਲਈ ਕੜੀ ਮਿਹਨਤ ਦੀ ਜ਼ਰੂਰਤ ਹੈ। ਦੋਸਤੋ ਅਗਲੀ ਮੁਟਿਆਰ ਆ ਰਹੀ ਹੈ ਪ੍ਰੀਤ ਕਮਲ, ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਹੈ ਜੀ ਇਸ ਮੰਚ ਤੇ। ਪ੍ਰੀਤ ਕਮਲ, ਪੂਰੀ ਤਿਆਰੀ ਨਾਲ ਆਏ ਲੱਗਦੇ ਹੋ, ਕਿਹੜਾ ਗੀਤ ਸੁਣਾਉਣਾ? ਜੁੱਤੀ ਕਸੂਰੀ। ਜੁੱਤੀ ਕਸੂਰੀ, ਆਲ ਦਾ ਬੈਸਟ। ਥੈਂਕ ਯੂ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਜੁੱਤੀ ਕਸੂਰੀ ਪੈਰੀ ਨਾ ਪੂਰੀ, ਸਿੱਧਾ ਜੱਜਿਸ ਨੂੰ ਪੁੱਛਦੇ ਹਾਂ, ਗੁਰਮੀਤ ਬਾਵਾ ਜੀ ਨੂੰ ਪੁੱਛਦੇ ਹਾਂ ਜੀ। ਗੁਰਮੀਤ ਬਾਵਾ ਜੀ, ਕਿਸ ਤਰ੍ਹਾਂ ਦਾ ਲੱਗਿਆ ਗੀਤ? ਬਹੁਤ ਅੱਛਾ ਜੀ, ਬਹੁਤ ਅੱਛੀ ਵਾਇਸ ਹੈ, ਔਰ ਮੈਂ ਪਹਿਲੇ ਵੀ ਕਿਹਾ ਸੀ ਕਿ ਇੰਝ ਦੇ ਕਲਾਕਾਰਾਂ ਦੀ ਨਕਲ ਕਰਨੀ ਵੀ ਬਹੁਤ ਔਖੀ, ਜਿਹੜਾ ਬੱਚਾ ਗਾ ਦੇ ਤਾਂ ਬਹੁਤ ਹੀ ਬੈਸਟ। ਔਰ ਸੁਰਿੰਦਰ ਕੌਰ ਜੀ ਦੇ ਗੀਤ ਜਿਹੜੇ ਆ ਉਹ ਜਿੰਨੇ ਸਾਨੂੰ ਸੁਣਨ ਨੂੰ ਸੁਖਾਲੇ ਲੱਗਦੇ ਨਾ, ਉਹਨੇ ਗਾਉਣੇ ਵੀ ਔਖੇ ਆ, ਹੈ ਨਾ ਬੇਟਾ। ਅੱਛਾ ਲੱਗਾ, ਤੁਹਾਡੀ ਚੋਇਸ ਬਹੁਤ ਅੱਛੀ ਸੀ, ਮੇਰੇ ਵੱਲੋਂ ਵੀ ਤੁਹਾਨੂੰ 9 marks। ਕਮਲਪ੍ਰੀਤ, ਵੈਰੀ ਗੁੱਡ। ਬਾਰ ਬਾਰ ਉਹੀ ਗੱਲ ਕਹਿਣੀ ਪੈਗੀ, ਸੁਰਿੰਦਰ ਕੌਰ ਜੀ ਨੂੰ ਗਾਉਣਾ ਬਹੁਤ ਮੁਸ਼ਕਲ ਹੈ, ਔਰ ਇੰਨੀ ਸਵੀਟ, ਇੰਨਾ ਮਿਊਜ਼ਿਕ ਉਹਨਾਂ ਦਾ ਜਿਹੜਾ ਨਾ, ਮਤਲਬ ਘੋਲ ਘੋਲ ਕੇ ਜਿਹੜੇ ਨਾ ਪਤਾਸੇ ਬਣਾਏ ਉਹਨਾਂ ਦੇ ਗੀਤ ਜਿਹੜੇ ਸਾਰੇ ਆ। ਸੋ ਥੋੜ੍ਹੀ ਜਿਹੀ ਰਿਆਜ਼ ਦੀ ਬਿੱਟ ਜ਼ਰੂਰਤ ਆ ਤੁਹਾਨੂੰ, ਰਿਆਜ਼ ਕਰੋ ਜੇ ਇੱਦਾਂ ਦੇ ਗਾਣੇ ਨੂੰ ਹੱਥ ਪਾਉਣਾ ਨਾ, ਤਾਂ ਫਿਰ ਥੋੜ੍ਹੀ ਜਿਹੀ ਕਠਿਨ ਮਿਹਨਤ ਕਰਨੀ ਪੈਣੀ ਹੈ, ਠੀਕ ਹੈ। ਸੋ ਮੈਨੂੰ ਬਹੁਤ ਅੱਛਾ ਲੱਗਿਆ, ਲੇਕਿਨ ਥੋੜ੍ਹਾ ਜਿਹਾ ਘੱਟ ਵੀ ਅੱਛਾ ਲੱਗਿਆ, ਉਹਦਾ ਨੰਬਰ ਹੀ ਕੱਟੂੰਗਾ, 9 number। ਆਲ ਦਾ ਬੈਸਟ, ਅੱਗੇ ਹੋਰ ਰਿਆਜ਼ ਕਰੋ, ਆਈ ਹੋਪ ਵਧੀਆ ਕਰੋਗੇ।
जी लास्ट बट नॉट द लीस्ट अगली कंटेस्टेंट अगली मुटिया जिसनों मैं सदा देने जा रही हूँ नाम है परमिंदर कौर जोरदार ताड़ियां एक बार परमिंदर कौर ले ਪਰਮਿੰਦਰ ਅੱਜ ਫਿਰ ਤੁਸੀਂ ਇੱਕ ਵਾਰ ਸ਼ਿਵ ਕੁਮਾਰ ਬਟਾਲਵੀ ਜੀ ਦੀ ਯਾਦ ਦਿਲਾਤੀ ਐਕਚੁਅਲੀ ਉਹਨਾਂ ਨੂੰ ਕੋਈ ਭੁਲਾ ਹੀ ਨਹੀਂ ਸਕਦਾ ਅਤੇ ਜੱਜਿਸ ਨੂੰ ਪੁੱਛਦੇ ਹਾਂ ਔਰ ਗੁਰਦੀਪ ਸਿੰਘ ਜੀ ਦੱਸਣਗੇ ਕਿ ਕਿੱਥੇ ਗਲਤੀਆਂ ਸੀ ਬਹੁਤ ਅੱਛਾ ਲੱਗਾ ਔਰ ਥੋੜ੍ਹੇ ਅੰਤਰਾ ਜੁਆਇਨ ਕਰਨ ਲੱਗਿਆ ਤੁਹਾਡੇ ਸਵਰ ਥੋੜ੍ਹੇ ਵੀਕ ਥਿੜਕ ਗਏ ਸੀ ਲੇਕਿਨ ਉਹ ਥੋੜ੍ਹਾ ਜਿਹਾ ਅਵੋਇਡ ਕਰਦੇ ਹਾਂ ਕੋਈ ਗੱਲ ਨਹੀਂ ਹੈ ਨਾ ਥੋੜ੍ਹਾ ਹੋਰ ਰਿਆਜ਼ ਕਰੋ ਠੀਕ ਹੈ ਬੇਟਾ ਓਕੇ ਮੇਰੇ ਵੱਲੋਂ ਤੁਹਾਨੂੰ ਨਿਰਮਲ ਸਿੱਧੂ ਜੀ ਪਰਮਿੰਦਰ ਜਿਹੜਾ ਇਹ ਗਾਣਾ ਨਾ ਸ਼ਿਵਜੀ ਦਾ ਕੋਈ ਵੀ ਗਾਣਾ ਉਹਦੇ ਵਿੱਚ ਪੀੜਾ ਬਹੁਤ ਜ਼ਿਆਦਾ ਹੁੰਦੀ ਹੈ ਦਰਦ ਹੁੰਦਾ ਨਿਰਾ ਹੀ ਦਰਦ ਦਰਦਾਂ ਦੇ ਦਰਿਆ ਸੋ ਮੇਰਾ ਖਿਆਲ ਹੈ ਥੋੜ੍ਹਾ ਜਿਹਾ ਨੋਟ ਵੀ ਤੁਸੀਂ ਜ਼ਿਆਦਾ ਇੱਕ ਉੱਚਾ ਲੈ ਲਿਆ ਅਗਰ ਤੁਸੀਂ ਇੱਕ ਨੋਟ ਤੁਹਾਡਾ ਨੀਵਾਂ ਹੁੰਦਾ ਥੋੜ੍ਹਾ ਜਿਹਾ ਹੋਰ ਰਸ ਭਰ ਜਾਣਾ ਸੀਗਾ ਅਤੇ ਗਾਣੇ ਨਾਲ ਪੂਰਾ ਤੁਸੀਂ ਇਨਸਾਫ ਨਹੀਂ ਕਰ ਸਕੇ ਗਾਣਾ ਤੁਸੀਂ ਬਹੁਤ ਅੱਛਾ ਸਿਲੈਕਟ ਕੀਤਾ ਲੇਕਿਨ ਉਹਦੇ ਲਈ ਕਾਬਲੀਅਤ ਵੀ ਤੁਹਾਡੀ ਜਿਹੜੀ ਹੈ ਪੂਰੀ ਪਰਫੈਕਟ ਹੋਣੀ ਚਾਹੀਦੀ ਹੈ ਸੋ ਤਿਆਰੀ ਦੀ ਜ਼ਰੂਰਤ ਹੈ ਤੁਹਾਨੂੰ ਠੀਕ ਹੈ ਲੇਕਿਨ ਰਿਸਪੈਕਟ ਕਰਦੇ ਹਾਂ ਸ਼ਿਵ ਜੀ ਦਾ ਜਿਹੜਾ ਤੁਸੀਂ ਗੀਤ ਚੁੱਕਿਆ ਬਹੁਤ ਹੀ ਖੂਬਸੂਰਤ ਗੀਤ ਸੀਗਾ ਮੇਰੇ ਵੱਲੋਂ ਨਾ ਜੀ ਗੁਰਮੀਤ ਬਾਵਾ ਜੀ ਦੋਸਤੋ ਉਮੀਦ ਹੈ ਕਿ SBP ਸੁਰਸਰਤਾ ਸੀਜ਼ਨ 4 ਤੁਹਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੋਏਗਾ ਸੋ ਹੋਪ ਇਹਨਾਂ ਦੇ ਨੰਬਰ ਔਰ ਮੈਰਿਟ ਜਿਹੜੇ ਹੈ ਇਹਨਾਂ ਨੂੰ ਅੱਗੇ ਲੈ ਕੇ ਜਾਣਗੇ ਸੋ ਤਦ ਤੱਕ ਸਾਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਅਤੇ ਤੁਸੀਂ TV ਦੇ ਉੱਤੇ ਢੇਰ ਸਾਰਾ ਪਿਆਰ ਦਿੰਦੇ ਰਹਿਣਾ ਸੁਰਸਰਤਾ ਸੀਜ਼ਨ 4 ਨੂੰ ਸਿਰ ਤਾਜ ਹੈ
ਸਿਰਤਾਜ